ਮੁੱਦੇ ਦੀ ਗੱਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਢੱਲਾ। ਮੁੱਦੇ ਦੀ ਗੱਲ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਕਿਸਾਨਾਂ ਦੇ ਨਵੇਂ ਅੰਦੋਲਨ ਦੀ। ਦੇਸ਼ ਦੇ ਨਾਲ ਨਾਲ ਪੰਜਾਬ ਦੇ ਕਿਸਾਨਾਂ ਨੇ ਵੀ ਅਜਿਹਾ ਅੰਦੋਲਨ ਸ਼ੁਰੂ ਕੀਤਾ ਹੈ ਕਿ ਉਹ ਅਗਲੇ 10 ਦਿਨ ਨਾ ਤਾਂ ਸਬਜ਼ੀਆਂ ਮੰਡੀ ਵਿੱਚ ਦੇਣਗੇ, ਨਾ ਫਲ ਫਰੂਟ ਦੇਣਗੇ ਅਤੇ ਨਾ ਦੁੱਧ ਸਪਲਾਈ ਕਰਨਗੇ। ਹੜਤਾਲ ਦਾ ਪਹਿਲਾ ਦਿਨ ਸੀ ਔਰ ਪਹਿਲਾ ਦਿਨ ਬਹੁਤ ਜ਼ਿਆਦਾ ਕਾਮਯਾਬ ਰਿਹਾ। ਆਰਥਿਕ ਮੰਦਹਾਲੀ ਝੱਲ ਕੇ ਇੱਕ ਵਾਰ ਮੁੜ ਤੋਂ ਕਿਸਾਨ ਅੰਦੋਲਨ ਦੇ ਰਾਹ 'ਤੇ ਪਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੀਆਂ ਤਸਵੀਰਾਂ ਵਾਰ ਵਾਰ ਤੁਹਾਡੀ ਸਕਰੀਨ 'ਤੇ ਆ ਰਹੀਆਂ ਨੇ। ਸੰਗਰੂਰ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਮਾਨਸਾ, ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਲਗਭਗ ਪਿਛਲੇ 5 ਸਾਲਾਂ 'ਚ ਲਗਭਗ 4500 ਦੇ ਕਰੀਬ ਕਿਸਾਨ ਗੈਰ ਅਧਿਕਾਰਿਤ ਅੰਕੜਿਆਂ ਦੇ ਮੁਤਾਬਕ ਆਤਮ ਹੱਤਿਆ ਕਰ ਚੁੱਕੇ ਨੇ। ਔਰ ਜਦੋਂ ਐਡੀ ਵੱਡੀ ਗਿਣਤੀ 'ਚ ਕਿਸਾਨ ਆਤਮ ਹੱਤਿਆ ਕਰ ਚੁੱਕੇ ਨੇ ਤਾਂ ਵੱਖ ਵੱਖ ਰਿਪੋਰਟਾਂ ਇਹ ਵੀ ਜ਼ਾਹਰ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਲਗਭਗ ਹਰ ਤੀਜਾ ਕਿਸਾਨ ਹੀ ਗਰੀਬੀ ਹੇਠਾਂ ਤੋਂ ਨੀਚੇ ਹੈ। ਸੋ ਜੇ ਸਾਡਾ ਪੰਜਾਬ ਦਾ ਕਿਸਾਨ ਵੀ ਗਰੀਬੀ ਰੇਖਾ ਤੋਂ ਹੇਠਾਂ ਆ ਗਿਆ ਤਾਂ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਨਰਿੰਦਰ ਮੋਦੀ ਦੇ 4 ਸਾਲ ਪੂਰੇ ਹੋਣ ਦੀਆਂ ਉਪਲਬਧੀਆਂ ਬੀਜੇਪੀ ਪੂਰੇ ਮੁਲਕ 'ਚ ਮਨਾ ਰਹੀ ਹੈ ਕਿ ਬੀਜੇਪੀ ਨੂੰ ਕਿਸਾਨਾਂ ਦੀਆਂ ਆਤਮ ਹੱਤਿਆਵਾਂ, ਕਿਸਾਨਾਂ ਦੇ ਅੰਦੋਲਨ ਨਜ਼ਰ ਨਹੀਂ ਆਉਂਦੇ। ਨਰਿੰਦਰ ਮੋਦੀ ਸਾਹਿਬ ਵੱਡੇ ਵੱਡੇ ਇਸ਼ਤਿਹਾਰ ਦੇਸ਼ ਦੇ ਵੱਖ ਵੱਖ ਅਖਬਾਰਾਂ ਦੇ ਵਿੱਚ ਦੇ ਰਹੇ ਨੇ। ਨਿਸ਼ਚਿਤ ਤੌਰ 'ਤੇ ਲੱਖਾਂ ਕਰੋੜਾਂ ਰੁਪਇਆ ਇਸ਼ਤਿਹਾਰਾਂ 'ਤੇ ਖਰਚਿਆ ਜਾ ਰਿਹਾ ਹੋਊਗਾ ਸਿਰਫ ਇਹ ਦੱਸਣ ਲਈ ਕਿ ਭਾਰਤ ਦੀ ਸਰਕਾਰ ਨੇ 4 ਸਾਲ ਦੇ ਵਿੱਚ ਆਹ ਕੰਮ ਕੀਤੇ ਨੇ। ਮੁਫ਼ਤ ਦੇ ਇਸ਼ਤਿਹਾਰ ਦਿੱਤੇ ਜਾ ਸਕਦੇ ਨੇ ਦੂਰਦਰਸ਼ਨ 'ਤੇ, ਆਲ ਇੰਡੀਆ ਰੇਡੀਓ 'ਤੇ, ਜਿਹੜੇ ਸਰਕਾਰੀ ਅਦਾਰੇ ਨੇ। ਪਰ ਕਿਤੇ ਨਾ ਕਿਤੇ ਸਰਕਾਰਾਂ ਵੀ ਮੀਡੀਆ ਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ ਨੇ ਇਸ਼ਤਿਹਾਰ ਦੇ ਕੇ ਕਿ ਸਾਡੇ ਲਈ ਮੀਡੀਆ ਥੋੜ੍ਹਾ ਨਰਮ ਰਹੂਗਾ। ਚਲੋ, ਅਸੀਂ ਹਮੇਸ਼ਾ ਦੀ ਤਰ੍ਹਾਂ ਨਿਰਪੱਖ ਹਾਂ, ਬਿਨਾਂ ਕਿਸੇ ਇਸ਼ਤਿਹਾਰ ਦੀ ਜ਼ਰੂਰਤ ਤੋਂ ਅਸੀਂ ਲਗਾਤਾਰ ਆਪਣੇ ਮਿਸ਼ਨ 'ਚ ਅੱਗੇ ਵੱਧ ਰਹੇ ਹਾਂ। ਔਰ ਤਸਵੀਰਾਂ ਤੋਂ ਬਾਅਦ ਕਿਸਾਨਾਂ ਦੀ ਸਥਿਤੀ ਸੁਣ ਲਈਏ ਕਿ ਕਿਸਾਨਾਂ ਨੇ ਇਹ ਫੈਸਲਾ ਆਖਰ ਲਿਆ ਕਿਉਂ, ਇੰਨੇ ਮੰਦਹਾਲ ਔਰ ਇੰਨੇ ਨਾਰਾਜ਼ ਔਰ ਹਤਾਸ਼ ਕਿਸਾਨਾਂ ਨੇ ਇਹ ਫੈਸਲਾ ਕਿਉਂ ਲਿਆ ਕਿ ਉਹ ਆਪਣਾ ਦੁੱਧ ਜਾਂ ਤਾਂ ਸੜਕ 'ਤੇ ਰੋੜ ਰਹੇ ਨੇ ਜਾਂ ਉਹ ਮੁਫ਼ਤ 'ਚ ਪਿਲਾ ਰਹੇ ਨੇ, ਪਰ ਉਹ ਕਹਿੰਦੇ ਅਸੀਂ ਵੇਚਣਾ ਨਹੀਂ, 10 ਦਿਨ ਮੰਡੀ 'ਚ ਨਹੀਂ ਲੈ ਕੇ ਜਾਣਾ। ਇਸੇ ਤਰ੍ਹਾਂ ਦੀ ਸਥਿਤੀ ਸਬਜ਼ੀਆਂ ਨਾਲ ਹੈ। ਆਓ ਕਿਸਾਨਾਂ ਦੀ ਗੱਲ ਸੁਣੀ। ਇਸ ਕਰਕੇ ਅੱਜ ਕਿਸਾਨਾਂ ਨੇ ਮਿਥ ਕੇ ਆਇਆ, ਕਿਸਾਨ ਜੋਸ਼ ਦੇ ਵਿੱਚ ਨੇ ਵੀ ਅਸੀਂ ਹਰ ਹਾਲਤ DC ਕੰਪਲੈਕਸ ਪਹੁੰਚਾਂਗੇ, ਉੱਥੇ ਜਿੱਥੇ ਅਨਾਜ ਡੋਲਾਂਗੇ ਕਣਕ ਦੇ ਝੋਨਾ, ਉੱਥੇ ਸਬਜ਼ੀਆਂ ਡੋਲਾਂਗੇ ਅਤੇ ਦੁੱਧ ਡੋਲਾਂਗੇ, ਨਾਲ ਹੀ 70 ਰੁਪਏ ਲੀਟਰ ਅੱਜ ਡੀਜ਼ਲ ਦੀ ਕੀਮਤ ਹੋ ਗਈ ਆ। ਰੋਜ਼ ਕਦੇ ਤੁਸੀਂ ਦੇਖਿਆ ਨਹੀਂ ਹੋਣਾ, ਅੱਜ ਤੱਕ 47 ਸਾਲ ਹੋ ਗਏ, ਜੇ 70 ਸਾਲ ਆਜ਼ਾਦ ਹੋ ਗਏ ਦੇਸ਼ ਹੋਏ ਨੂੰ, ਵੀ 1 ਰੁਪਇਆ 50 ਪੈਸੇ ਰੋਜ਼ ਕੀਮਤ ਵਾਧੀ ਹੋਵੇ, ਇਹ ਮੋਦੀ ਦੀ ਦੇਣ ਆ ਸਾਨੂੰ। ਇਹਦੇ ਖਿਲਾਫ਼ ਅੱਜ ਸੜਕਾਂ 'ਤੇ ਉਤਰੇ ਹਾਂ, 70 ਰੁਪਏ ਲੀਟਰ ਡੀਜ਼ਲ ਆ। ਅਸੀਂ ਰੋਜ਼ ਵਜੋਂ ਅੱਜ ਰੋਸ ਵਜੋਂ ਸਾਰੇ ਟਰੈਕਟਰਾਂ ਦੀਆਂ ਚਾਬੀਆਂ ਡੀ ਸਾਹਿਬ ਨੂੰ ਸੌਂਪਾਂਗੇ ਅਤੇ ਪ੍ਰਧਾਨ ਮੰਤਰੀ ਦੇ ਨਾਂ 'ਤੇ ਮੈਮੋਰੰਡਮ ਡੀ ਸਾਹਿਬ ਨੂੰ ਦੇਵਾਂਗੇ। ਸਾਡੀਆਂ ਗੱਲਾਂ ਨੂੰ ਕੋਈ ਮਤਲਬ ਗੌਰ ਨਹੀਂ ਹੋ ਰਹੀ, ਅਣਗੌਲਿਆ ਕੀਤਾ ਜਾ ਰਿਹਾ, ਜਿਸ ਕਰਕੇ ਸਾਨੂੰ ਅੱਜ ਆਹ ਕਦਮ ਚੁੱਕਣਾ ਪੈ ਰਿਹਾ। ਇੱਕ ਸੰਕੇਤਕ ਸਾਡਾ ਮੁਜ਼ਾਹਰਾ ਹੋਊਗਾ, ਨਹੀਂ ਜੇ ਅੱਜ ਸਾਡੀ ਗੱਲ ਨਾ ਮੰਨੀ ਗਈ ਅਤੇ ਅਸਰ ਨਾ ਕੀਤਾ ਗਿਆ। ਸਾਡੀ ਜਿਹੜੀ ਮੰਗ ਹੈ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੱਕ ਜਾਂ ਚੀਫ ਮਿਨਿਸਟਰ ਪੰਜਾਬ DC ਸਾਹਿਬ ਰਾਹੀਂ ਭੇਜਣੇ ਆ, ਇਹ ਚਾਬੀਆਂ ਫੜਾ ਦੇਣੀਆਂ, ਕਿਉਂਕਿ ਸਾਡਾ ਜਿਹੜਾ ਗੱਡਾ ਹੈ, ਟਰੈਕਟਰ ਹੈ, ਉਹ ਜੱਟ ਦਾ ਗੱਡਾ ਹੈ, ਇਹ ਅਸੀਂ ਚਲਾਉਣ ਦੇ ਕਾਬਲ ਨਹੀਂ ਰਹੇ। ਸਾਡੇ ਕੋਲ ਡੀਜ਼ਲ ਪਵਾਉਣ ਵਾਸਤੇ ਇੰਨੇ ਪੈਸੇ ਨਹੀਂ ਜਿੰਨਾ ਰੇਟ ਵਧਾ ਰਹੇ ਨੇ, ਲਗਾਤਾਰ 18 ਦਿਨਾਂ ਤੋਂ ਰੇਟ ਵੱਧ ਰਿਹਾ। ਕੋਈ ਗੌਰ ਨਹੀਂ, ਘਟਣ ਲੱਗਿਆ ਤਾਂ 1 ਪੈਸਾ 1 ਦਿਨ ਦਾ, ਕਦੇ 7 ਪੈਸੇ ਦਿੰਦੇ। ਸਾਡੀਆਂ ਫਸਲਾਂ ਦਾ ਕੋਈ ਰੇਟ ਨਹੀਂ ਹੈ।
ਸ਼ਾਂਤਮਈ ਸਾਡਾ ਪ੍ਰਦਰਸ਼ਨ ਹੋਊਗਾ ਅਤੇ ਨਾਲ ਹੀ ਜਿਹੜੀ ਸਾਡੀ ਵਪਾਰੀਕਰਨ ਲੁੱਟ ਹੋ ਰਹੀ ਆ, 5 ਰੁਪਏ ਖਰੀਦ ਕੇ ਸਬਜ਼ੀ 25 ਰੁਪਏ ਵੇਚ ਦਿਆ, 30 ਰੁਪਏ ਵੇਚ ਦਿਆ, ਦੁੱਧ ਦੀਆਂ ਕੀਮਤਾਂ ਪਾਣੀ ਤੋਂ ਵੀ ਅੱਜ ਸਸਤਾ ਦੁੱਧ 20 ਰੁਪਏ ਕਿਲੋ ਲੀਟਰ ਵਿਕ ਰਿਹਾ ਹੈਗਾ। ਅਸੀਂ ਦੁੱਧ ਡੋਲਾਂਗੇ, ਸਬਜ਼ੀਆਂ ਡੋਲਾਂਗੇ, ਅਨਾਜ ਡੋਲਾਂਗੇ, ਉੱਥੇ ਕਣਕ ਅਤੇ ਝੋਨਾ ਡੋਲਾਂਗੇ। ਕੇਂਦਰ ਸਰਕਾਰ ਸਵਾਮੀਨਾਥਨ ਦੀ ਰਿਪੋਰਟ ਤੋਂ ਭੱਜ ਚੁੱਕੀ ਆ, ਇੱਥੋਂ ਤੱਕ ਕਿ ਬਜਟ ਦੇ ਜਿਹੜਾ ਤਾਜ਼ਾ ਬਜਟ ਆਇਆ ਸੀ ਉਹਦੇ ਵਿੱਚ ਵੀ ਵਾਅਦਾ ਇਹਨਾਂ ਨੇ ਕੀਤਾ ਸੀ ਵੀ ਲਾਗਤ ਖਰਚਿਆਂ ਤੋਂ 50% ਤੁਹਾਨੂੰ ਜਨਸਾਂ ਰੇਟ ਵੱਧ ਦੇਵਾਂਗੇ। 2400 ਰੁਪਈਆ ਕਣਕ ਦਾ ਰੇਟ ਬਣਦਾ ਸੀ, 1735 ਰੁਪਈਆ ਦੇ ਕੇ ਇਹਨਾਂ ਨੇ ਸਾਨੂੰ ਉਠਾਰਿਆ ਹੈਗਾ। ਉਹਦੇ ਲਈ ਅੱਜ ਵੱਡਾ ਪ੍ਰੋਟੈਕਸ ਅਸੀਂ ਜਿਹੜਾ ਇੱਥੋਂ ਕਰ ਰਹੇ ਹਾਂ। ਵੱਡੀ ਗਿਣਤੀ 'ਚ ਕਿਸਾਨ ਇੱਥੋਂ ਇਕੱਤਰ ਹੋ ਕੇ DC ਕੰਪਲੈਕਸ ਦਾ ਘਿਰਾਓ ਕਰ ਰਹੇ ਨੇ। ਜਿਹੜੀਆਂ ਸਬਜ਼ੀਆਂ ਉਹ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜਿਹੜੀਆਂ ਸਬਜ਼ੀਆਂ ਨਹੀਂ ਦੇਵਾਂਗੇ। ਅਤੇ ਹੋਰ ਇਹ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੀਆਂ ਇਹ ਹੜਤਾਲ ਸਾਡੀ ਜਾਰੀ ਰਹੂਗੀ। ਆਈ ਅਸੀਂ ਇਹ ਫੈਸਲਾ ਕਰ ਲਿਆ, ਸਰਕਾਰ ਨੂੰ ਮਜਬੂਰ ਕਰ ਦਿਆਂਗੇ 10 ਤਰੀਕ ਤੱਕ ਬਿਜਲੀ ਛੱਡਣ ਲਈ। 10 ਤਰੀਕ ਤੋਂ ਅਸੀਂ ਝੋਨਾ ਲਾਉਣਾ ਸ਼ੁਰੂ ਕੀਤਾ, ਭਾਵੇਂ ਕੋਈ ਵੀ ਸਰਕਾਰ ਪਰਾਲਾ ਕਰੇ, ਅਸੀਂ 10 ਤਰੀਕ ਨੂੰ ਝੋਨਾ ਲਾਉਣਾ ਹੀ ਲਾਉਣਾ, ਕਿਉਂਕਿ ਪਹਿਲਾਂ ਇੰਨੀ ਮਿਹਚਰ ਵੱਧ ਜਾਂਦਾ ਵੀ ਉਦੋਂ ਸਾਡਾ ਝੋਨਾ ਵਿਕਣ ਦੇ ਕਾਬਲ ਨਹੀਂ ਰਹਿੰਦਾ। ਆੜ੍ਹਤੀਏ ਕਹਿੰਦੇ ਇਹਦੇ 'ਚ ਮਿਹਚਰ ਵੱਧ ਗਿਆ ਜੀ, ਅਸੀਂ ਝੋਨਾ ਨਹੀਂ ਖਰੀਦ ਸਕਦੇ। ਇਸ ਲਈ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਇਹ 10 ਦੀ ਬਜਾਏ 20 ਤਰੀਕ ਦੀ ਬਜਾਏ 1 ਤਰੀਕ ਤੋਂ ਸਾਨੂੰ 1 ਜੂਨ ਤੋਂ ਝੋਨਾ ਲਾਉਣ ਲਈ ਬਿਜਲੀ ਦਿੰਦੀ। ਪਰ ਦੁੱਖ ਦੀ ਗੱਲ ਹੈ, ਏਸੀਆਂ ਦੇ ਵਿੱਚ ਬਹਿ ਕੇ ਇਹ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਫੀਲਡ ਦੇ ਬਾਰੇ ਕੋਈ ਪਤਾ ਨਹੀਂ ਵੀ ਫੀਲਡ ਦੇ ਵਿੱਚ ਕੀ ਹੁੰਦਾ। ਬਿਲਕੁਲ ਬਹੁਤ ਅਸਰ ਪੈ ਰਿਹਾ। ਵੇਖੋ ਜਿਹੜੇ ਸ਼ਹਿਰਾਂ 'ਚ ਵੱਸਣ ਵਾਲੇ ਲੋਕ ਆ, ਉਹਨਾਂ ਨੂੰ ਜਿਹੜਾ ਵਾ ਦੁੱਧ ਸਬਜ਼ੀ ਆਦਿ ਜੋ ਚੀਜ਼ਾਂ ਨਹੀਂ ਮਿਲ ਰਹੀਆਂ, ਉਹਨਾਂ 'ਤੇ ਤਾਂ ਬੁਰਾ ਅਸਰ ਪਊਗਾ ਪਊਗਾ, ਪਰ ਕਿਸਾਨ ਜਿਹੜਾ ਉਹਨਾਂ ਤੋਂ ਵੀ ਬੁਰੇ ਅਸਰ 'ਚ ਆ। ਕਿਸਾਨ ਜਥੇਬੰਦੀਆਂ ਦੀ ਕਿੰਨੇ ਦਿਨ ਤੱਕ ਹੜਤਾਲ ਆ? ਵੇਖੋ ਜੀ, ਕਿਸਾਨ ਜਥੇਬੰਦੀਆਂ ਦੀ ਜਿਹੜੀ 1 ਜੂਨ ਤੋਂ ਲੈ ਕੇ 10 ਜੂਨ ਤੱਕ ਹੜਤਾਲ ਆ, ਉਹਦੀ ਅਸੀਂ ਪੁਰਜ਼ੋਰ ਹਿਮਾਇਤ ਕਰਦੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਕਿਸਾਨਾਂ ਨੂੰ ਵੀ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਸਾਥ ਦੇ ਕੇ ਸੁੱਤੀ ਹੋਈ ਸਰਕਾਰ ਨੂੰ ਜਿਹੜਾ ਜਗਾਇਆ ਜਾਵੇ। ਸੰਗਰੂਰ ਤੋਂ ਲੈ ਕੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਕਿਸਾਨਾਂ ਦੇ ਹਵਾਲੇ ਦੇ ਨਾਲ ਅੱਜ ਹੀ ਅਸੀਂ ਮੁੱਦੇ ਦੀ ਗੱਲ ਨੂੰ ਅੱਗੇ ਤੋਰਾਂਗੇ। ਔਰ ਮੇਰੇ ਨਾਲ ਸੀਨੀਅਰ ਪੱਤਰਕਾਰ ਰਜੇਸ਼ ਮਹਿਰਾ ਸਾਹਿਬ ਸਟੂਡੀਓ ਦੇ ਵਿੱਚ ਮੌਜੂਦ ਨੇ। ਮਹਿਰਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਵਿਜੇ ਮਹਾਰਾਜ ਸਾਹਿਬ ਮੇਰੇ ਨਾਲ ਮੌਜੂਦ ਨੇ। ਮਹਾਰਾਜ ਸਾਹਿਬ ਬਹੁਤ ਬਹੁਤ ਸਵਾਗਤ ਹੈ। ਮਹਾਰਾਜ ਸਾਹਿਬ ਜੀ, ਲੀਡਰਾਂ ਦੀ ਆਮਦਨ ਵੱਧਦੀ ਜਾ ਰਹੀ ਹੈ, ਰਿਪੋਰਟਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ, ਕਿਸੇ ਪਾਰਟੀ ਦੇ ਲੀਡਰ ਹੋਣ, ਸਰਕਾਰ ਕਿਸੇ ਦੀ ਵੀ ਹੋਵੇ, ਲੀਡਰਾਂ ਦੀ ਆਮਦਨ 5-5 ਸਾਲ 'ਚ ਵੱਧਦੀ ਜਾ ਰਹੀ ਹੈ, ਕਿਸਾਨ 5 ਸਾਲ 'ਚ ਹੋਰ ਹੇਠਾਂ ਆ ਜਾਂਦਾ। ਲਗਭਗ 38.5 ਲੱਖ ਕਿਸਾਨਾਂ ਦੇ ਵਿੱਚੋਂ 11 ਲੱਖ ਕਿਸਾਨ ਗਰੀਬੀ ਰੇਖਾ ਤੋਂ ਹੇਠਾਂ ਚਲੇ ਗਏ ਨੇ। ਇਹ ਅੰਕੜੇ ਕਿੰਨੇ ਕੁ ਦਰਦਨਾਕ ਨੇ। ਪੰਜਾਬ ਦਾ ਕਿਸਾਨ ਗਰੀਬੀ ਹੇਠਾਂ ਤੋਂ ਵੀ ਨੀਚੇ ਚੱਲਿਆ ਗਿਆ, ਔਰ ਜਿਹੜਾ ਅੰਦੋਲਨ ਹੋ ਰਿਹਾ ਇਹਦੇ 'ਤੇ ਵੀ ਥੋੜ੍ਹੀ ਟਿੱਪਣੀ ਮੈਂ ਨਾਲ ਚਾਹੂੰਗਾ। ਕਿਸਾਨਾਂ ਦੇ ਇਸ ਅੰਦੋਲਨ ਨਾਲ ਸਰਕਾਰ 'ਤੇ ਕਿੰਨਾ ਕੁ ਪ੍ਰਭਾਵ ਪਊਗਾ, ਔਰ ਆਉਂਦੇ ਦਿਨਾਂ 'ਚ ਜਦੋਂ ਸਬਜ਼ੀਆਂ ਨਹੀਂ ਮਿਲਣੀਆਂ, ਦੁੱਧ ਨਹੀਂ ਮਿਲਣੀਆਂ, ਤਾਂ ਸਥਿਤੀਆਂ ਕਿੰਨੀਆਂ ਕੁ ਖਤਰਨਾਕ ਹੋ ਸਕਦੀਆਂ? ਦੇਖੋ ਡੱਲਾ ਜੀ, ਇਹ ਤਾਂ ਬਿਲਕੁਲ ਜਗ ਜ਼ਾਹਰ ਹੋ ਗਿਆ, ਜਿਸ ਤਰ੍ਹਾਂ ਕਿ ਅੰਕੜੇ ਆ ਰਹੇ ਵੀ ਹਰ ਤੀਸਰਾ ਕਿਸਾਨ ਜਿਹੜਾ ਹੈ ਘਰ ਦੇ ਵਿੱਚ ਉਹ ਇਸ ਵੇਲੇ ਕਰਜ਼ ਦੇ ਬੋਝ ਥੱਲੇ ਦੱਬਿਆ ਹੋਇਆ। ਔਰ ਦੂਸਰੇ ਪਾਸੇ ਅਗਰ 5 ਸਾਲ ਦਾ ਅੰਕੜਾ ਪਿੱਛੇ ਲਈਏ ਤਾਂ 4400 ਕਿਸਾਨ ਜਿਹੜੇ ਹੈ ਇਸ ਵੇਲੇ ਲਗਭਗ, ਜੋ ਸੂਤਰਾਂ ਮੁਤਾਬਕ ਜਾਣਕਾਰੀ ਹੈ, ਵੀ 4400 ਕਿਸਾਨ ਮਰ ਚੁੱਕੇ ਨੇ। ਅਤੇ ਇਹ ਜਿਹੜਾ ਸੂਬੇ ਦੇ ਵਿੱਚ ਇਸ ਤਰੀਕੇ ਨਾਲ ਹੋਣਾ, ਔਰ ਇਹੀ ਨਹੀਂ ਪੂਰੇ ਦੇਸ਼ ਦੇ ਵਿੱਚ ਵੀ ਇਹੀ ਕੁਛ ਹੋ ਰਿਹਾ, ਵੀ ਦੁਹਾਈ ਤਾਂ ਦੇ ਰਹੇ ਆ ਕੇਂਦਰ ਸਰਕਾਰ ਵੀ ਅਸੀਂ ਕਿਸਾਨਾਂ ਲਈ ਖਾਦੇ ਦੀ ਖੋਲਤਾ, ਅਸੀਂ ਯੂਰੀਆ ਉਹਨਾਂ ਨੂੰ ਨੀਮ ਕੋਡਡ ਪਾਲਿਸੀ ਦੇ ਆਧਾਰ ਦੇ ਰਹੇ ਹਾਂ। ਅੱਜ ਤੱਕ 48 ਸਾਲਾਂ 'ਚ ਨਹੀਂ ਉਹ ਹੋਇਆ ਜੋ 48 ਮਹੀਨੇ 'ਚ ਅਸੀਂ ਕਰ ਦਿੱਤਾ। ਮੋਦੀ ਸਾਹਿਬ ਕਹਿੰਦੇ ਸਾਡੇ ਮੁਲਕ 'ਚ 48 ਸਾਲਾਂ 'ਚ ਉਹ ਨਹੀਂ ਹੋਇਆ ਜੋ 48 ਮਹੀਨਿਆਂ 'ਚ BJP ਨੇ ਕਰਤਾ। ਤੁਹਾਨੂੰ ਕੀ ਨਜ਼ਰ ਆਇਆ ਪਿਛਲੇ 48 ਮਹੀਨਿਆਂ 'ਚ ਕੀ ਬਦਲਾਅ ਹੋਇਆ? ਬਦਲਾਅ ਇਹ ਆ ਵੀ ਉਹ ਹਰ ਮੰਤਰੀ ਅੱਜ
ਪੂਰੇ ਦੇਸ਼ ਦੇ ਅੰਦਰ ਹਰ ਸਟੇਟ ਦੇ ਅੰਦਰ ਜਾ ਰਹੇ ਨੇ। ਆਪਣੀ 4 ਸਾਲ ਮੈਨੂੰ 26 ਮਈ 2017 ਦੀ ਜਿਹੜੀ 14 ਦੀ ਡੇਟ ਯਾਦ ਆ ਰਹੀ ਹੈ। ਅੱਜ 4 ਸਾਲ ਪੂਰੇ ਹੋਣ ਤੋਂ ਅੱਜ 1 ਤਰੀਕ ਹੋ ਗਈ ਹੈ ਅਤੇ ਜਾ ਰਹੇ ਨੇ ਕਿ ਅਸੀਂ ਕੀ ਕੁਛ ਕੀਤਾ। ਮੈਂ ਕਹਿੰਦਾ 4 ਸਾਲਾਂ 'ਚ ਵਾਕਈ ਹੁਣ ਗ੍ਰਹਿ ਮੰਤਰੀ ਕੀ ਕਹਿ ਰਹੇ ਨੇ ਰਾਜਨਾਥ ਸਿੰਘ ਜੀ, ਉਹ ਕਹਿੰਦੇ ਜੀ 4 ਸਾਲਾਂ 'ਚ ਅੱਜ ਤੱਕ ਸਾਡੇ ਦੇਸ਼ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਇੰਨਾ ਵਧੀਆ ਰੱਖਿਆ, ਕੋਈ ਵੀ ਵੱਡੀ ਜਿਹੜੀ ਆਤੰਕੀ ਘਟਨਾ ਨਹੀਂ ਹੋਈ। ਅਗਰ ਪਾਕਿਸਤਾਨ ਵੱਲੋਂ ਪਠਾਨਕੋਟ ਅਤੇ ਗੁਰਦਾਸਪੁਰ ਨੂੰ ਛੱਡ ਦਈਏ ਉਹਦੇ 'ਤੇ ਵੀ ਅਸੀਂ ਮੂੰਹ ਤੋੜ ਜਵਾਬ ਦਿੱਤਾ ਸਾਡੇ ਸੁਰੱਖਿਆ ਵੱਲਾਂ ਨੇ, ਚਲੋ ਮੰਨ ਲਿਆ। ਦੂਸਰੇ ਪਾਸੇ ਕਹਿੰਦੇ ਜੀ ਅਸੀਂ ਗਰੀਬੀ ਰੇਖਾ ਨੂੰ ਅੱਗੇ ਲੈ ਕੇ ਗਏ, 31,000 ਕਰੋੜ ਜਿਹੜਾ ਜਨ ਧਨ ਯੋਜਨਾ ਦੇ ਵਿੱਚ ਬੈਂਕ ਖਾਤੇ ਖੋਲ੍ਹੇ, ਜਿਹੜਾ ਕਿ ਵਰਲਡ ਦੇ ਵਿੱਚ 55% ਤੋਂ ਉੱਪਰ ਖਾਤੇ ਬੰਦ ਵੀ ਹੋ ਰਹੇ ਨੇ, ਬੈਂਕ ਦੇ ਤਰੀਕੇ ਨਾਲ ਕੋਲੇ ਪੈਸਾ ਹੈ ਨਹੀਂ, ਉਪਲਬਧੀਆਂ ਕਰਾ ਰਹੇ ਨੇ ਕਿਸਾਨਾਂ ਦਾ ਅੰਦੋਲਨ ਇਹਨਾਂ 48 ਮਹੀਨਿਆਂ 'ਚ ਕੀ ਮਾਇਨੇ ਰੱਖਦਾ, ਕਿਸਾਨਾਂ ਦੀਆਂ ਸਮੱਸਿਆਵਾਂ 48 ਮਹੀਨਿਆਂ 'ਚ ਕੀ ਮਾਇਨੇ ਰੱਖਦਾ। ਦੇਖੋ ਕੇਂਦਰ ਸਰਕਾਰ ਇਹ ਕਹਿ ਰਹੀ ਜੋ ਅਸੀਂ 4 ਸਾਲਾਂ 'ਚ ਕਰਤਾ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਜੋ ਅਸੀਂ ਕਿਸਾਨਾਂ ਨੂੰ ਰਾਹਤ ਦਿੱਤੀ ਉਹ ਕਿਸੇ ਨੇ ਨਹੀਂ ਦਿੱਤੀ। ਫਿਰ ਕਿਸਾਨ ਸੜਕਾਂ 'ਤੇ ਕਿਉਂ ਆ ਰਿਹਾ, ਕੁਐਸਚਨ ਇਹ ਹੈਗਾ ਵੀ ਜੇ ਰਾਹਤ ਦਿੱਤੀ ਹੈ। ਇੱਧਰ ਪੰਜਾਬ ਦੀ ਗੱਲ ਕਰੀਏ, ਕੈਪਟਨ ਸਰਕਾਰ ਨੇ ਕਿਹਾ ਸੀ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ਼ ਕਰਾਂਗੇ, 2-2 ਲੱਖ ਰੁਪਈਆ 2.5 ਲੱਖ ਰੁਪਈਆ ਜਿਹੜਾ ਹੈਗਾ ਉਦੋਂ ਮਾਫ਼ ਕਰਾਂਗੇ, ਔਰ ਹਜੇ ਤੱਕ ਦੂਸਰਾ ਤੀਸਰਾ ਪੜਾਅ ਹੋ ਗਿਆ ਔਰ 1.5-1.75 ਸਾਲ ਹੋਣ ਨੂੰ ਆ ਗਿਆ, ਹਜੇ ਵੀ ਕਿਸਾਨ ਜਿਹੜਾ ਸੜਕਾਂ 'ਤੇ ਉਹ ਵੀ ਜਿਹੜੇ ਸਰਕਾਰੀ ਬੈਂਕ ਸੀਗੇ ਖਾਤੇ ਜਿਹਨਾਂ ਦੇ ਕਿਸੇ ਦਾ 10,000 ਮਾਫ਼ ਹੋਇਆ, ਕਿਸੇ ਦਾ 20,000 ਮਾਫ਼ ਹੋਇਆ, ਔਰ ਕਈਆਂ ਦੇ ਤਾਂ ਹਾਸੋ ਹਾਨੀ ਹੋਈ, ਕਈਆਂ ਦੇ 5-5 ਰੁਪਈਏ ਵੀ ਮਾਫ਼ ਹੋਇਆ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਸਾਨ ਦੀ ਦਿੱਕਤ ਇਹ ਹੈ, ਕਿਸਾਨ ਇਹ ਕਹਿੰਦਾ ਕਿ ਮੈਂ ਮੰਡੀ 'ਚ ਫਸਲ ਲੈ ਕੇ ਜਾਣਾ, ਅਮਰੂਦਾਂ ਦੀ ਟਰਾਲੀ ਲੈ ਕੇ ਜਾਣਾ ਜਾਂ ਭਿੰਡੀਆਂ ਦੀ ਟਰਾਲੀ ਲੈ ਕੇ ਜਾਣਾ, ਮੇਰਾ ਮੁੱਲ ਲੱਗਦਾ 5 ਰੁਪਏ ਕਿਲੋ ਦਾ, ਅਤੇ ਉਹੀ ਸਬਜ਼ੀ 1/2 ਘੰਟੇ ਬਾਅਦ ਜਦੋਂ ਬਾਹਰੋਂ ਕਿਸਾਨ ਹੀ ਖਰੀਦਦਾ ਉਹ ਭਿੰਡੀ 25-30-35 ਰੁਪਏ ਪਾਈਆ ਹੋ ਜਾਂਦੀ ਹੈ, ਭਾਵ 100 ਰੁਪਏ ਕਿਲੋ ਵੀ ਚਲੀ ਜਾਂਦੀ ਹੈ, ਅਮਰੂਦ 25-30 ਰੁਪਏ ਕਿਲੋ ਹੋ ਜਾਂਦੇ, 35 ਰੁਪਏ ਕਿਲੋ ਹੋ ਜਾਂਦੇ ਨੇ। ਕਿਸਾਨ ਦਾ ਦੁੱਖ ਇਹ ਹੈ ਕਿ ਮੰਡੀਆਂ 'ਚ ਟਰਾਲੀਆਂ ਦੀ ਬੋਲੀ ਮੰਡੀ ਵਾਲੇ ਲਾ ਦਿੰਦੇ ਨੇ ਕਿ ਅਸੀਂ ਟਰਾਲੀ ਤੇਰੀ ਇੰਨੇ ਦੀ ਚੱਕਣੀ ਹੈ। ਕਿਸਾਨ ਕਹਿੰਦਾ ਮੈਨੂੰ ਮੇਰੇ ਫਸਲ ਦਾ ਸਬਜ਼ੀ ਦਾ ਲਾਗਤ ਵੀ ਨਹੀਂ ਮੁੜਦੀ, ਕੀ ਕਹਿਣਾ ਚਾਹੁੰਦੇ? ਦੇਖੋ ਡੱਲਾ ਸਾਹਿਬ, ਆਪਾਂ ਜੇ ਐਗਰੀਕਲਚਰ ਦੀ ਗੱਲ ਕਰੀਏ ਤਾਂ ਮੈਂ ਮੰਨਦਾ ਕਿ ਪਿਛਲੇ 20-22 ਸਾਲਾਂ ਤੋਂ ਸਰਕਾਰ ਨੇ ਕਿਸਾਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਤੁਸੀਂ ਜਿਹੜਾ ਸਰਕਾਰ ਵੱਲੋਂ ਮਿਨੀਮਮ ਸਪੋਰਟ ਪ੍ਰਾਈਜ਼ ਹੈ, ਚਾਹੇ ਉਹ ਕਣਕ ਦਾ ਅਤੇ ਚਾਹੇ ਝੋਨੇ ਦਾ, ਤੁਸੀਂ ਅੱਜ ਦੇਖੋ ਕਣਕ ਦਾ ਵੀ ਜਿਹੜਾ ਮਿਨੀਮਮ ਸਪੋਰਟ ਪ੍ਰਾਈਜ਼ ਹੈ ਉਹ ਲਗਭਗ 1200-1400 ਦੇ ਵਿੱਚ ਹੈ, ਅਤੇ ਆਪਣਾ ਝੋਨੇ ਦਾ ਵੀ 1700-1800 ਦੇ ਆਸ ਪਾਸ ਹੈ। ਇਹ ਪਿਛਲੇ ਕਈ ਸਾਲਾਂ ਤੋਂ ਹੀ ਇੱਦਾਂ ਚੱਲਦਾ ਆ ਰਿਹਾ, ਔਰ ਸਰਕਾਰ ਦੀ ਕੋਈ ਐਸੀ ਪੋਲਿਸੀ ਨਹੀਂ ਕਿ ਮਿਨੀਮਮ ਸਪੋਰਟ ਪ੍ਰਾਈਜ਼ ਇੱਦਾਂ ਤਿਆਰ ਕਰੇ ਜਿੱਥੇ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦਾ ਉਚਿਤ ਮੁਆਵਜ਼ਾ ਮਿਲ ਸਕੇ। ਚਲੋ ਇੱਥੇ ਤਾਂ ਸਪੋਰਟ ਪ੍ਰਾਈਜ਼ ਬਣ ਗਿਆ, ਕਣਕ ਝੋਨੇ ਦੇ ਤਾਂ ਸਰਕਾਰ ਨੇ ਨਹੀਂ, ਪਰ ਉਹ ਘੱਟ ਚੱਲ ਰਿਹਾ, ਆਲੂਆਂ ਤੇ, ਪਿਆਜ਼ਾਂ ਤੇ, ਟਮਾਟਰਾਂ ਤੇ, ਤੋਰੀ ਤੇ, ਭਿੰਡੀ ਤੇ, ਨਹੀਂ ਉਹਦੇ ਤਾਂ ਹੈ ਹੀ ਨਹੀਂ, ਖੀਰੇ ਤੇ, ਖਰਬੂਜੇ ਤੇ, ਨਹੀਂ ਉਹਦੇ ਤਾਂ ਸਪੋਰਟ ਪ੍ਰਾਈਜ਼ ਕੋਈ ਤੈਅ ਨਹੀਂ ਨਾ ਹੈਗਾ ਜੀ। ਕਿਸਾਨ ਦਾ ਅਸਲੀ ਦਿੱਕਤ ਵੀ ਇਹੀ ਹੈ, ਇਹੀ ਦਿੱਕਤ, ਕਿਸਾਨ ਕਹਿੰਦੇ ਅਸੀਂ ਮੰਡੀ 'ਚ ਲੈ ਕੇ ਜਾਂਦੇ ਹਾਂ, ਮਰਜ਼ੀ ਨਾਲ ਮੁੱਲ ਲਾ ਦਿੰਦੇ, ਬਾਹਰ ਮਹਿੰਗਾ ਵਿਕਦਾ। ਜੀ ਮੈਂ ਇਹੀ ਕਹਿ ਰਿਹਾ ਸੀਗਾ, ਸਰਕਾਰ ਜਿਹੜੀ ਪਿਛਲੇ 20 ਸਾਲਾਂ ਦੀ ਆਪਾਂ ਗੱਲ ਕਰੀਏ, ਹਾਲ ਦੇ ਵਿੱਚ ਆਪਾਂ ਮੋਦੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਵੀ ਕਿਹਾ ਸੀ ਜੀ ਕਿਸਾਨਾਂ ਨੂੰ ਖੁਸ਼ਹਾਲ ਕਰਾਂਗੇ। ਹੁਣ ਦੇਖੋ 4.5 ਸਾਲ ਲਗਭਗ ਕੇਂਦਰ ਸਰਕਾਰ ਦੇ ਵੀ ਪੂਰੇ ਹੋਣ ਜਾ ਰਹੇ, ਲੇਕਿਨ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ। ਤਾਂ ਤੁਸੀਂ ਦੇਖੋ ਅੱਜ ਚਾਹੇ ਉਹ ਆਂਧਰਾ ਪ੍ਰਦੇਸ਼ ਹੈ, ਮਹਾਰਾਸ਼ਟਰ ਹੈ, ਪੰਜਾਬ ਹੈ, ਹਰਿਆਣਾ ਹੈ, ਉੱਤਰ ਪ੍ਰਦੇਸ਼ ਹੈ, ਇਹ ਸਾਰੇ ਜਿਹੜੇ ਕ੍ਰਿਸ਼ੀ ਰਾਜ ਪ੍ਰਧਾਨ ਹੈਗੇ ਆ ਸਟੇਟਾਂ, ਉੱਥੇ ਕੋਈ ਵੀ ਸਿਸਟਮ ਨਹੀਂ ਹੈਗਾ ਜਿਹਦੇ ਕਰਕੇ ਕਿਸਾਨ ਬਦਹਾਲ ਨੇ। ਪੰਜਾਬ ਦਾ ਤੁਸੀਂ ਹੱਲ ਲਓ, ਪੰਜਾਬ ਵਿੱਚ ਲਗਾਤਾਰ ਕਿਸਾਨ ਆਤਮ ਹੱਤਿਆ ਕਰ ਰਹੇ, ਉਹਨਾਂ 'ਤੇ ਇਹਨਾਂ ਦਾ ਕਰਜ਼ ਚੜ ਗਿਆ, ਈਵਨ ਤੱਕ ਕਈ 4-4 ਪੀੜ੍ਹੀਆਂ ਦਾ ਕਰਜ਼ਾ ਉਹਨਾਂ ਦਾ ਹਜੇ ਤੱਕ ਨਹੀਂ ਉਤਰਿਆ। ਤੁਸੀਂ ਦੱਸੋ ਕਿਸਾਨ ਕਿੱਦਾਂ ਖੁਸ਼ਹਾਲ ਹੋਊਗਾ? ਹੁਣ ਤੁਸੀਂ ਦੇਖੋ ਅੱਜ ਦੀ ਗੱਲ ਕਰੋ,
ਅੱਜ ਸਾਰੇ ਪੰਜਾਬ 'ਚ ਕਿਸਾਨਾਂ ਨੇ ਧਰਨੇ ਪ੍ਰਦਰਸ਼ਨ ਕੀਤੇ ਆ, ਕਈ ਜਗ੍ਹਾ ਸਬਜ਼ੀਆਂ ਰੋੜਤੀਆਂ ਉਹਨਾਂ ਨੇ, ਕੋਈ ਆਲੂ ਰੋਡ 'ਤੇ, ਟਮਾਟਰ ਰੋਡ 'ਤੇ ਉਹਨਾਂ ਨੇ ਕਿਸਾਨਾਂ ਨੇ ਸਰਕਾਰ ਨੂੰ ਦਰਸਾਇਆ ਕਿ ਦੇਖੋ ਸਾਡਾ ਕੀ ਹਾਲ ਹੈ, ਔਰ ਉਸ ਰੋਸ ਦੇ ਵਿੱਚ ਆ ਕੇ ਉਹਨਾਂ ਨੇ ਸਾਰਾ ਕੁਛ ਕੀਤਾ। ਅਤੇ ਸਰਕਾਰਾਂ ਜਦ ਤੱਕ ਕਿਸਾਨਾਂ ਦੀ ਮੂਲ ਸਮੱਸਿਆ ਨੂੰ ਹੱਲ ਨਹੀਂ ਕਰਨਗੇ, ਇਹ ਸਮੱਸਿਆ ਬਰਕਰਾਰ ਰਹੇਗੀ। ਮੇਰਾ ਸਾਹਿਬ ਜੀ, ਸਰਕਾਰਾਂ ਨੇ ਅੱਖਾਂ ਬੰਦ ਕਰ ਲਈਆਂ, ਕਿ ਜੇ ਮੋਦੀ ਸਾਹਿਬ ਨੇ ਵੀ ਅੱਖਾਂ ਬੰਦ ਕਰ ਲਈਆਂ, ਕੈਪਟਨ ਅਮਰਿੰਦਰ ਨੇ ਵੀ, ਕਿ ਕੋਈ ਗੱਲ ਨਹੀਂ ਤੁਸੀਂ ਧਰਨੇ ਮਾਰਨੀਆਂ ਮਾਰੋ, ਇਹ ਦਸਾਂ ਦਿਨਾਂ 'ਚ ਸਥਿਤੀ ਬਣ ਕੀ ਸਕਦੀ ਹੈ? ਕਿਸਾਨਾਂ ਦੀ ਤਾਕਤ ਨੂੰ, ਇਸ ਅੰਦੋਲਨ ਨੂੰ ਤੁਸੀਂ ਦੇਖਦੇ ਕਿਵੇਂ ਹੋ? ਅੰਨਾ ਹਜ਼ਾਰੇ ਵਰਗਾ ਅੰਦੋਲਨ ਤਾਂ ਨਹੀਂ ਖੜਾ ਹੋ? ਦੇਖੋ, ਜਿਸ ਤਰੀਕੇ ਨਾਲ ਉਹਨਾਂ ਨੇ ਐਲਾਨ ਕੀਤਾ, ਜਿਸ ਤਰ੍ਹਾਂ ਕਿ ਅੱਜ ਦੇਖਿਆ ਗਿਆ ਵੀ ਪੂਰਾ ਹੁੰਗਾਰਾ ਉਹਨਾਂ ਨੂੰ ਮਿਲਿਆ ਕਿਸਾਨਾਂ ਨੂੰ, ਵੀ ਅਸੀਂ ਆਹ ਕੁਛ ਵੀ ਕਰ ਸਕਦੇ ਹਾਂ, ਅਗਰ ਅਸੀਂ ਨਹੀਂ ਖਾ ਸਕਦੇ ਅਸੀਂ ਖਾਣ ਵੀ ਨਹੀਂ ਦੇਣਾ। ਇਸ ਕਰਕੇ ਉਹਦੇ ਵਿੱਚ ਇੱਕ ਦੋ ਚੀਜ਼ ਮੈਂ ਗੱਲ ਕਰਾਂਗਾ ਵੀ ਇਹ ਉਹਦੇ ਵਿੱਚ ਇੱਕ ਛੋਟਾ ਕਿਸਾਨ ਜਿਹੜਾ ਪਿਸ ਰਿਹਾ। ਛੋਟਾ ਕਿਸਾਨ ਕੀ ਹੈ? ਛੋਟਾ ਕਿਸਾਨ ਕਹਿੰਦਾ ਵੀ ਮੈਂ ਤਾਂ ਰੋਜ਼ ਕਮਾਉਣਾ ਅਤੇ ਰੋਜ਼ ਖਾਣਾ ਅਤੇ ਮੈਂ ਆਪਣੇ ਰੋਜ਼ ਪਰਿਵਾਰ ਨੂੰ ਗੁਜ਼ਾਰਾ ਕਰਨਾ, ਅਤੇ ਮੈਂ ਅਗਰ 10 ਦਿਨ ਨਹੀਂ ਕੱਟ ਸਕਦਾ ਮੈਂ ਤਾਂ ਮਰ ਜੂੰਗਾ। ਉਹ ਉੱਦਾਂ ਵੀ ਮਰਿਆ ਤਾਂ ਕਹਿੰਦਾ ਮੈਂ ਇਸ ਕਰਕੇ ਮਰਿਆ। ਉਹ ਦੋਨਾਂ ਦੇ ਵਿੱਚ ਥੋੜ੍ਹੀ ਜਿਹੀ ਇਹ ਜ਼ਰੂਰ ਆਈ ਹੈ ਵੀ ਉਹ ਦਿਖਾਉਣਾ ਚਾਹੁੰਦਾ ਗੌਰਮੈਂਟ ਨੂੰ ਵੀ ਦੇਖੋ ਮੈਂ ਤਾਂ ਰੋਜ਼ 2-10 ਕਿਲੋ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ, ਅਤੇ ਜੇ ਤੁਸੀਂ ਮੇਰਾ ਜਿਹੜਾ ਕਰਜ਼ਾ ਹੈ ਉਹ ਤੁਸੀਂ ਨਹੀਂ ਮਾਫ਼ ਕਰੋਗੇ ਤਾਂ ਮੈਂ ਤਾਂ ਫਿਰ ਅੱਜ ਵੀ ਮਰਿਆ ਤਾਂ ਕੱਲ੍ਹ ਵੀ ਮਰਿਆ। ਅਤੇ ਛੋਟਾ ਕਿਸਾਨ ਜਿਹੜਾ ਹੈ ਉਹਦੇ 'ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ, ਔਰ ਜਿਹੜੇ ਵੱਡੇ ਕਿਸਾਨ ਆ ਜਿਹੜੇ ਐਜੀਟੇਸ਼ਨ ਕਰ ਰਹੇ ਨੇ ਉਹ ਵੀ ਜਿਹੜੇ ਹੈ ਉਹਨਾਂ ਨੂੰ ਅਗਰ ਕਿਸਾਨ ਸਰਕਾਰਾਂ ਸਹੀ ਤਰੀਕੇ ਨਾਲ ਪ੍ਰਫੁੱਲਤ ਨਹੀਂ ਕਰਦੀਆਂ ਕ੍ਰਿਸ਼ੀ ਪ੍ਰਧਾਨ ਜਿਹੜੇ ਸਰਕਾਰਾਂ ਸਰਕਾਰਾਂ ਦੀ ਵਾਅਦਾ ਖਿਲਾਫੀ ਤਾਂ ਹੋ ਚੁੱਕੀ ਹੈ। ਬਿਲਕੁਲ, ਮੋਦੀ ਸਾਹਿਬ ਨੇ ਵੀ ਕਿਹਾ ਸੀ ਚੋਣਾਂ ਤੋਂ ਪਹਿਲਾਂ ਕਿ ਸੁਬਰਾਮਨੀਅਮ ਸਿਫਾਰਿਸ਼ਾਂ ਕਮੇਟੀ ਦੀਆਂ ਲਾਗੂ ਕਰਾਂਗੇ। ਕਿਸਾਨ ਉਹੀ ਤਾਂ ਮੰਗ ਰਹੇ ਨੇ, ਕਹਿੰਦੇ ਤੁਸੀਂ ਜੋ ਕਿਹਾ ਸੀ ਉਹ ਕਰ ਦਿਓ। ਕੈਪਟਨ ਅਮਰਿੰਦਰ ਤੋਂ ਵੀ ਕਿਸਾਨ ਉਹੀ ਮੰਗ ਰਹੇ ਨੇ ਕਿ ਜੋ ਤੁਸੀਂ ਕਿਹਾ ਕਰ ਦਿਓ, ਜਾਂ ਇਹ ਕਿਹਾ ਜਾਵੇ ਕਿ ਕਨਫਿਊਜ਼ ਐਂਡ ਰੂਲ ਦੀ ਪਾਲਿਸੀ 'ਤੇ ਚੱਲ ਰਹੀਆਂ ਸਰਕਾਰਾਂ। ਇੱਕ ਵੇਲਾ ਸੀ ਜਦੋਂ ਵੰਡੋ ਅਤੇ ਰਾਜ ਕਰੋ ਸੀ, ਅਤੇ ਹੁਣ ਇੱਕ ਵੇਲਾ ਆ ਗਿਆ ਕਿ ਕਨਫਿਊਜ਼ ਕਰੋ ਅਤੇ ਰਾਜ ਕਰੋ। ਕੀ ਕਿਸਾਨਾਂ ਨੂੰ ਕਨਫਿਊਜ਼ ਕਰਕੇ ਵੋਟਾਂ ਲੈਂਦੀਆਂ ਨੇ ਸਰਕਾਰਾਂ ਕਿ ਕੋਈ ਨਹੀਂ ਜੀ ਅਸੀਂ ਤੁਹਾਡੀ ਸੁਬਰਾਮਨੀਅਮ ਸਵਾਮੀ ਦੀ ਰਿਪੋਰਟ ਵੀ ਲਾਗੂ ਕਰ ਦਿਆਂਗੇ, ਅਸੀਂ ਤੁਹਾਡੇ ਸਾਰੇ ਕਰਜ਼ੇ ਮਾਫ਼ ਕਰ ਦਿਆਂਗੇ। ਕਿਸਾਨਾਂ ਨੂੰ ਜ਼ਿਆਦਾ ਸਮਝਦਾਰ ਬਣਨ ਦੀ ਲੋੜ ਹੈ। ਦੇਖੋ, ਪੰਜਾਬ ਦੇ ਅੰਦਰ ਲਗਭਗ 2 ਕਰੋੜ ਵੋਟਰ ਹੈ, ਉਹਦੇ ਵਿੱਚ 35.5 ਲੱਖ ਕਿਸਾਨ ਵੋਟਰ ਹੈ। ਉਹ ਕਿਸਾਨ ਵੋਟਰਸ ਦਾ ਬਹੁਤ ਵੱਡਾ ਅਹਿਮ ਰੋਲ ਹੈ। ਜਿੱਦਾਂ ਤੁਸੀਂ ਗੱਲ ਕੀਤੀ ਵੀ ਆਮ ਆਦਮੀ ਕਿਸਾਨ ਅਤੇ ਹੋਰ ਲੋਕ ਜਿਹੜੇ ਹੈ ਉਹ ਆਪਣੀ ਰੋਟੀ ਦੇ ਲਾਲੇ ਪਏ ਆ, ਦੂਜੇ ਪਾਸੇ ਜਿਹੜੇ ਨੇਤਾ ਨੇ ਉਹਨਾਂ ਦੀਆਂ ਜਿਹੜੀਆਂ ਸੰਪਤੀਆਂ ਉਹ 250 ਗੁਣਾ 5 ਸਾਲਾਂ 'ਚ ਵੱਧ ਰਹੀਆਂ। ਅੱਜ ਅੰਕੜੇ ਪੇਪਰ ਥਰੂ ਮੇਰੇ ਕੋਲ ਆਏ ਨੇ, ਅਖਬਾਰਾਂ ਦੇ ਵਿੱਚ ਸਾਰੇ ਅੰਕੜੇ ਆਏ ਨੇ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਇੱਕ ਪਾਸੇ ਤਾਂ ਉਹ ਕਹਿ ਰਹੇ ਵੀ ਜੀ ਸਾਡੀਆਂ ਤਨਖਾਹਾਂ ਵਧਾਓ, ਦੂਸਰੇ ਪਾਸੇ ਸਾਡਾ VIP ਕਲਚਰ ਖਤਮ ਕਰਨਾ, ਔਰ ਤੀਸਰੇ ਪਾਸੇ ਦੇਖੋ ਤਾਂ 250 ਗੁਣਾ ਉਹਨਾਂ ਦੇ ਆਪਣੇ ਦਿੱਤੇ ਹੋਏ ਅੰਕੜੇ ਆ। ਇਹ ਸਾਡੇ ਦਿੱਤੇ ਹੋਏ ਜਾਂ ਅਖਬਾਰਾਂ ਦੇ ਦਿੱਤੇ ਹੋਏ ਅੰਕੜੇ ਨਹੀਂ, ਉਹਨਾਂ ਦੇ ਆਪਣੇ ਦਿੱਤੇ ਹੋਏ, ਜਦੋਂ ਨੋਮੀਨੇਸ਼ਨ ਪੇਪਰ ਭਰਦੇ ਤਾਂ ਆਪ ਦਿੰਦੇ ਆ। ਉਹ ਅੰਕੜੇ ਵੀ ਕਿੰਨੇ ਸਹੀ ਹੈ ਕਿੰਨੇ ਗਲਤ ਉਹ ਤਾਂ ਉਹਨਾਂ ਨੂੰ ਪਤਾ, ਲੇਕਿਨ ਅਸੀਂ ਉਹਨਾਂ ਨੂੰ ਸਹੀ ਮੰਨ ਕੇ ਵੀ ਚੱਲੀਏ, ਉਹਦੇ 'ਤੇ ਵੀ 250% ਜਿਹੜੀ ਹੈ ਉਹਨਾਂ ਦੀ ਆਮਦਨੀ ਵਧੀ ਹੈ। ਤਾਂ ਦੇਖੋ, ਇੱਕ ਪਾਸੇ ਤਾਂ ਨੇਤਾ ਜਿਹੜੀਆਂ ਮਰਜ਼ੀ ਸਰਕਾਰਾਂ ਆ ਜਾਣ, ਚਾਹੇ ਕਾਂਗਰਸ ਆ ਜਾਏ, ਚਾਹੇ BJP ਆ ਜਾਏ, ਚਾਹੇ ਅਕਾਲੀ ਆ ਜਾਏ, ਚਾਹੇ ਹੋਰ ਕੋਈ ਆ ਜਾਏ, ਲੇਕਿਨ ਨੇਤਾ ਹਮੇਸ਼ਾ ਹੀ ਜਿਹੜਾ ਹੈ ਉਹ ਫਲੇ ਲੀਡਰ ਅਮੀਰ ਹੋ ਰਹੇ ਨੇ। ਮਹਾਰਾ ਸਾਹਿਬ ਇਹ ਵੀ ਟਿੱਪਣੀ ਲੈ ਲਈਏ ਕਿ ਲੀਡਰ ਕਿਉਂ ਅਮੀਰ ਹੋ ਰਹੇ ਨੇ? ਕਿਸਾਨ ਗਰੀਬ ਹੋ ਰਿਹਾ, ਲੀਡਰ ਕਹਿ ਰਿਹਾ ਸਾਡੀ ਤਨਖਾਹ ਘੱਟ ਹੈ, ਵਿਧਾਨ ਸਭਾ 'ਚ ਵਧਾਓ, ਪਾਰਲੀਮੈਂਟ 'ਚ ਵਧਾਓ, ਸਾਡੇ ਭੱਤੇ ਵਧਾਓ ਜੀ, ਪਰ ਅਮੀਰ ਵੀ ਹੋਈ ਜਾ ਰਹੇ ਨੇ। ਜਦੋਂ ਰਿਟਰਨ ਫਾਈਲ ਕਰਦੇ ਨੇ ਤੇ ਕਰੋੜਾਂ ਰੁਪਏ 'ਚ ਉਹਨਾਂ ਦੀ ਪੂੰਜੀ ਹੈ ਜੀ। ਡੱਲਾ ਸਾਹਿਬ ਇਹੀ ਚੀਜ਼ ਤਾਂ ਦੇਖਣ ਵਾਲੀ ਹੈ ਕਿ ਕਿਸਾਨ ਗਰੀਬ ਹੋਈ ਜਾਂਦਾ ਅਤੇ ਪੋਲੀਟੀਕਲ ਲੀਡਰ ਜਿਹੜਾ ਉਹਨਾਂ ਦੇ ਨਾਂ 'ਤੇ ਸਿਆਸਤ ਕਰਦਾ ਹੈ ਉਹ ਅਮੀਰ ਹੁੰਦਾ ਜਾ ਰਿਹਾ। ਤੁਸੀਂ ਅੱਜ ਅਖਬਾਰਾਂ ਦੇ ਵਿੱਚ ਵੀ ਆਈ ਡਿਟੇਲਸ ਕਾਫੀ ਆਈਆਂ, ਉਹਦੇ 'ਚ 250 ਤੋਂ ਲੈ ਕੇ 300% ਤੱਕ ਕਈ ਲੀਡਰਾਂ ਦੀ ਆਮਦਨੀ ਵਧੀ ਹੈ।
ਉਹਨਾਂ ਦੇ ਜਦੋਂ ਇਲੈਕਸ਼ਨ ਲੜਦੇ ਆ ਉਹ ਹਰ ਸਾਲ ਆਪਣੀ ਰਿਟਰਨ ਉਹਦੇ 'ਚ ਦਿਖਾਉਂਦੇ ਕਿ ਸਾਡਾ ਕਿਸ ਤਰ੍ਹਾਂ ਵਿਸਥਾਰ ਹੋ ਰਿਹਾ। ਇਹ ਚੀਜ਼ਾਂ ਦੇਖਣ ਵਾਲੀਆਂ ਕਿ ਉਹਨਾਂ ਕੋਲ ਆਖਿਰਕਾਰ ਪੈਸਾ ਕਿੱਥੋਂ ਆ ਰਿਹਾ। ਉਹ ਇੱਕ ਤਰ੍ਹਾਂ ਇੱਕ ਤਰਫ ਤਾਂ ਪੋਲੀਟਿਕਸ ਵੀ ਕਰ ਰਹੇ ਆ, ਦੂਜੀ ਤਰਫ ਉਹਨਾਂ ਦੇ ਇਨਕਮ ਸੋਰਸ ਕਿੱਦਾਂ ਵੱਧ ਰਿਹਾ, ਕਿਆ ਉਹਨਾਂ ਦੇ ਕੋਈ ਵਪਾਰ ਦੇ ਵਪਾਰਿਕ ਦਾਇਰੇ ਨੇ? ਨਹੀਂ, ਚਲੋ ਉਦਯੋਗ ਤਾਂ ਕਾਰੋਬਾਰ ਤਾਂ ਸਾਰਿਆਂ ਨੂੰ ਕਰਨ ਦਾ ਹੱਕ ਹੈ। ਸਵਾਲ ਇਹ ਹੈ ਕਿ ਸਿਰਫ ਲੀਡਰਾਂ ਦਾ ਉਦਯੋਗ ਹੀ ਵੱਧ ਫੁੱਲ ਰਿਹਾ, ਉਹਨਾਂ ਦੀ ਖੇਤੀ ਵੀ ਵੱਧ ਫੁੱਲ ਰਹੀ ਹੈ ਜੀ, ਉਹਨਾਂ ਦੀ ਛੋਟੇ ਤੋਂ ਛੋਟਾ ਜਿਹੜਾ ਯੂਨਿਟ ਹੈ ਉਹ ਵੀ ਕਾਮਯਾਬ ਵੀ ਕਾਮਯਾਬ ਹੋ ਰਹੇ, ਉਹਨਾਂ ਦੀ ਖੰਡ ਮਿਲ ਵੀ ਬੰਦ ਨਹੀਂ। ਤੁਸੀਂ ਇੱਕ ਦੇਖੋ ਨਾ, ਇਹਨਾਂ ਦੀ ਹਰ ਸਾਲ ਕਿਸਾਨਾਂ ਦੀ ਗੰਨੇ ਦੀ ਰੇਹੜੀ ਬੰਦ ਹੋ ਜਾਂਦੀ ਜੀ। ਅੱਜ ਤੁਸੀਂ MLA ਦੀ ਤੁਸੀਂ ਉਹਨਾਂ ਦੇ ਵੇਤਨ ਤੇ ਭੱਤਿਆਂ ਦੀ ਗੱਲ ਕਰੀਏ ਤੇ ਲਗਭਗ 1.25 ਲੱਖ ਤੋਂ 1.5 ਲੱਖ ਤੋਂ ਲੈ ਕੇ 2 ਲੱਖ ਤੱਕ ਉਹਨਾਂ ਦਾ ਭੱਤੇ ਔਰ ਤਨਖਾਹ ਹੈ ਬਿਲਕੁਲ। ਔਰ ਲਗਭਗ ਤੁਸੀਂ ਦੇਖੋਗੇ ਹਰ 5 ਸਾਲ ਦੇ ਜਦੋਂ ਕਿਸੇ ਗਵਰਨਮੈਂਟ ਆਉਂਦੀ ਹੈ 2.5 ਸਾਲ ਬਾਅਦ 3 ਸਾਲ ਉਹਨਾਂ ਦੇ ਭੱਤੇ ਔਰ ਤਨਖਾਹ ਵਗੈਰਾ ਵੀ ਵੱਧ ਜਾਂਦੀ ਹੈ। ਨੈਚੁਰਲ ਹੈ ਕਿ ਜਦੋਂ ਤਨਖਾਹ ਪੱਤੇ ਵੀ ਵਧਣਗੇ ਤਾਂ ਉਹਨਾਂ ਦਾ ਇੱਕ ਸਿਸਟਮ ਪੈਸੇ ਦਾ ਵੀ ਵਧੇਗਾ, ਲੇਕਿਨ ਕਿਸਾਨਾਂ ਦੇ ਘੱਟਦੇ ਜਾਂਦੇ ਪਏ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਪੋਲੀਟੀਸ਼ੀਅਨਸ ਨੂੰ ਚਾਹੀਦਾ ਜਿਨ੍ਹਾਂ ਦੇ ਮੁੱਦਿਆਂ 'ਤੇ ਤੁਸੀਂ ਲੜਾਈ ਲੜ ਕੇ ਸੱਤਾ ਚਾਹੁੰਦੇ ਹੋ ਉਹਨਾਂ ਲਈ ਵੀ ਕੁਛ ਸੋਚਣ, ਤਦੇ ਹੀ ਭਲਾ ਹੋ ਸਕਦਾ ਕਿਸਾਨਾਂ ਦਾ, ਅਦਰਵਾਈਜ਼ ਕਿਸਾਨਾਂ ਦਾ ਭਲਾ ਨਹੀਂ ਹੋਣ ਵਾਲਾ ਜੀ। ਇਸ ਅੰਦੋਲਨ ਨੂੰ ਤੁਸੀਂ ਕਿੰਨੀ ਦੂਰ ਤੱਕ ਜਾਂਦੇ ਦੇਖਦੇ ਹੋ? ਕਿਸਾਨ 10 ਦਿਨ ਐਡੀ ਤਾਕਤ ਰੱਖ ਕੇ ਆਪਣੇ ਅੰਦੋਲਨ ਨੂੰ ਅੱਗੇ ਵਧਾ ਲੈਣਗੇ? ਦੇਖੋ, ਮੈਂ ਹਮੇਸ਼ਾ ਦੇਖਿਆ ਕਿਸਾਨਾਂ ਦਾ ਜਿਹੜਾ ਵੀ ਅੰਦੋਲਨ ਆ ਹਮੇਸ਼ਾ ਲੰਬਾ ਚੱਲਿਆ ਔਰ ਸਰਕਾਰਾਂ ਨੂੰ ਝੁਕਣਾ ਪਿਆ, ਔਰ ਜਿਹੜੀਆਂ ਜਾਇਜ਼ ਮੰਗਾਂ ਉਹ ਵੀ ਮੈਂ ਕਿਸਾਨ ਵੀਰਾਂ ਨੂੰ ਇਹੀ ਕਹੂੰਗਾ, ਜਿਹੜੀਆਂ ਜਾਇਜ਼ ਮੰਗਾਂ ਹੁੰਦੀਆਂ ਜਿਹੜੀਆਂ ਸਰਕਾਰਾਂ ਦੇ ਸਕਦੀਆਂ ਉਹੀ ਮੈਂ ਕਹਿੰਦਾ, ਜਿਹੜੀਆਂ ਜਾਇਜ਼ ਮੰਗਾਂ ਉਹੀ ਕਿਸਾਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ, ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ, ਔਰ ਤਾਂ ਕਿ ਤੁਹਾਡਾ ਵੀ ਨੁਕਸਾਨ ਨਾ ਹੋਵੇ, ਦੇਸ਼ ਦਾ ਨੁਕਸਾਨ ਨਾ ਹੋਵੇ, ਇਹ 'ਚ ਨੈਸ਼ਨਲ ਲੌਸ ਵੀ ਹੈ ਔਰ ਆਮ ਆਦਮੀ ਵੀ ਪਰੇਸ਼ਾਨ ਹੋਏਗਾ। ਅਗਰ ਕਿਸਾਨ ਹੈਜੀਟੇਸ਼ਨ ਕਰਨਗੇ 10 ਦਿਨ, ਅਗਰ ਲੋਕਾਂ ਨੂੰ ਸਬਜ਼ੀਆਂ ਦੁੱਧ ਨਹੀਂ ਮਿਲਿਆ ਤਾਂ ਇਹਦਾ ਦੂਸਰਾ ਪਹਿਲੂ ਵੀ ਦੇਖਣ ਨੂੰ ਮਿਲੇਗਾ, ਪਰ ਜਿਹੜੇ ਦੂਸਰੇ ਬੰਦੇ ਨੇ ਜਿਹੜੇ ਸ਼ਰਾਰਤੀ ਤੱਤਵ ਨੇ ਉਹ ਸਬਜ਼ੀਆਂ ਨੂੰ ਲੈ ਕੇ ਦੁੱਧ ਨੂੰ ਲੈ ਕੇ ਉਹਦੀ ਬਲੈਕਮੇਲਿੰਗ ਕਰਨਗੇ, ਮਹਿੰਗਾਈ ਵਧੇਗੀ ਇਹਦੇ ਨਾਲ ਇਹ ਵੀ ਪਹਿਲੂ ਦੇਖਣਾ ਪਏਗਾ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕਿਸਾਨ ਮਜਬੂਰ ਹੈ, ਪਰ ਕਿਸਾਨ ਕਿਤੇ ਨਾ ਕਿਤੇ ਸਮਝਾਉਣਾ ਚਾਹੁੰਦੇ ਨੇ ਬਿਲਕੁਲ, ਜਿਹੜੀ ਚੀਜ਼ ਅਸੀਂ ਤੁਹਾਨੂੰ ਮੁਫ਼ਤ ਦੇ ਭਾਅ ਦੇ ਰਹੇ ਹਾਂ, ਜੇ ਅਸੀਂ ਨਾ ਦੇਈਏ ਤਾਂ ਜ਼ਮੀਨੀ ਹਕੀਕਤ ਕੀ ਹੋਊਗੀ? ਕਿ ਲੋਕਾਂ ਨੂੰ ਸਮਝਣਾ ਨਹੀਂ ਬਣਦਾ ਕਿ ਲੋਕ ਵੀ ਕਿਸਾਨ ਦੇ ਹੱਕ 'ਚ ਆਵਾਜ਼ ਬੁਲੰਦ ਕਰਨ? ਅੱਜ ਪਿਆਜ਼ ਦਾ ਮੁੱਲ ਵਧਿਆ, ਅੱਜ ਪਹਿਲੇ ਦਿਨ ਹੀ 9 ਰੁਪਏ ਤੋਂ 18-19 ਰੁਪਏ ਪ੍ਰਤੀ ਕਿਲੋ ਪਿਆਜ਼ ਦਾ ਮੁੱਲ ਹੋ ਗਿਆ, ਕੱਲ੍ਹ ਨੂੰ ਮੂਲੀ, ਟਮਾਟਰ, ਗਾਜਰ, ਖੀਰਾ, ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਕੀ ਕੋਈ ਫਾਰਮੂਲਾ ਕੱਢ ਸਕਦੀ ਹੈ ਭਵਿੱਖ 'ਚ ਕਿ ਕਿਸਾਨਾਂ ਦਾ ਜਿਹੜਾ ਪ੍ਰੋਡਿਊਸ ਹੈ ਜੀ, ਜਦੋਂ ਸਬਜ਼ੀਆਂ ਕਿਸਾਨ ਖੇਤਾਂ 'ਚੋਂ ਲੈ ਕੇ ਆਉਂਦੇ ਹੈ, ਘੱਟੋ ਘੱਟ ਸਮਰਥਨ ਮੁੱਲ ਅਸੀਂ ਟਰਾਲੀਆਂ ਦੇ ਨਾਲ ਹੀ ਬੰਨ ਦਈਏ ਜੀ, ਘੱਟੋ ਘੱਟ ਟਰਾਲੀਆਂ ਦੀ ਸਮਰਥਨ ਮੁੱਲ ਬੰਨ ਦਈਏ, ਕਿਉਂਕਿ ਟਰਾਲੀ 'ਚ ਵੜਨ ਦੇ ਵੀ ਮੈਨੂੰ ਪਤਾ ਲੱਗਿਆ ਮੰਡੀ ਫੀਸ ਦੇਣੀ ਪੈਂਦੀ, ਬਹੁਤ ਕੁਛ ਦੇਣਾ ਪੈਂਦਾ ਕਿਸਾਨਾਂ ਨੂੰ। ਡੱਲਾ ਸਾਹਿਬ, ਇਹੀ ਚੀਜ਼ ਹੈ ਕਿ ਇਹ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਨਹੀਂ, ਪਹਿਲਾਂ ਇਹ ਕੰਮ ਹੈਗਾ ਸਰਕਾਰ ਦਾ ਜੀ, ਸਰਕਾਰ ਪਾਲਿਸੀ ਬਣਾਉਂਦੀ ਹੁੰਦੀ ਹੈ। ਨਹੀਂ, ਸਰਕਾਰ ਤਾਂ ਪਾਲਿਸੀ ਬਣਾ ਨਹੀਂ ਰਹੀ, ਮੈਂ ਕਹਿੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਆਪਣੇ ਪੱਧਰ ਤੇ ਕਰਦੇ, ਮੰਡੀ ਵਾਲਿਆਂ ਨਾਲ ਮਿਲ ਕੇ ਡਿਪਟੀ ਕਮਿਸ਼ਨਰ ਫ੍ਰੀ ਕਰਨ ਕਿ ਜਿਹੜਾ ਕਿਸਾਨ ਹੈ ਜਿਹੜਾ ਤੁਹਾਡੇ ਕੋਲ ਰਜਿਸਟਰਡ ਹੈ ਤੁਸੀਂ ਉਹਦੇ ਤੋਂ ਐਂਟਰੀ ਫੀਸ ਵੀ ਨਾ ਲਓ। ਨਹੀਂ, ਉਹ ਡੱਲਾ ਸਾਹਿਬ ਉਹੀ ਗੱਲ ਨਾ ਕਿ ਸਰਕਾਰਾਂ ਵੱਲੋਂ ਬਣਾਏ ਸਿਸਟਮ, ਮੋਦੀ ਸਾਹਿਬ ਦਾ 85 ਰੁਪਏ ਦੇ ਕਰੀਬ 84-85 ਦੇ ਕਰੀਬ ਲੀਟਰ ਪੈਟਰੋਲ ਹੋ ਗਿਆ ਔਰ 70 ਰੁਪਏ ਦੇ ਕਰੀਬ ਡੀਜ਼ਲ ਆ ਗਿਆ, ਇੰਨਾ ਡੀਜ਼ਲ ਫੂਕ ਕੇ ਜੇ ਟਰਾਲੀ 200 ਦੀ ਵਿਕਦੀ ਹੈ ਕਿਸਾਨ ਦੀ, ਭਿੰਡੀਆਂ ਦੀ, ਅਮਰੂਦ ਦੀ, ਤੇ ਕਰੂਗਾ ਕੀ ਕਿਸਾਨ? ਨਹੀਂ, ਬਿਲਕੁਲ ਸਹੀ ਇਹੀ ਮੈਂ ਕਹਿ ਰਿਹਾ ਜੀ ਕਿ ਡੱਲਾ ਸਾਹਿਬ ਇਹਦੇ 'ਚ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਨੂੰ ਹੀ ਅੱਗੇ ਆਉਣਾ ਪਵੇਗਾ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਟਰਾਲੀ ਉਹ ਮੰਡੀ 'ਚ ਜਾਂਦਾ, ਉਹਨੂੰ ਟਰਾਲੀ ਫੀਸ ਵੀ ਲੱਗਦੀ, ਉਹਦਾ ਕੋਈ ਮੁੱਲ ਨਹੀਂ ਜੀ, ਉਹਨਾਂ ਦੀ ਮਰਜ਼ੀ ਹੈ, ਉਹਦਾ ਕੋਈ ਤੈਅ ਸਿਸਟਮ ਨਹੀਂ ਹੈ, ਕਿਸਾਨ ਮਜਬੂਰ ਹੈ ਉਹ 200 'ਚ ਵੀ ਵੇਚਣ ਨੂੰ ਤਿਆਰ ਹੈ, ਵੇਚਣ ਨੂੰ ਤਿਆਰ ਹੈ ਜੀ। ਦੇਖੋ, ਇਹਦੇ ਲਈ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਸੈਂਟਰ ਸਰਕਾਰ ਔਰ ਕੇਂਦਰ ਸਰਕਾਰ, ਪੰਜਾਬ ਸਰਕਾਰ ਮਿਲ ਕੇ ਕੋਈ ਇੱਦਾਂ ਦਾ ਅਭਿਆਨ ਚਲਾਉਣ, ਜਿੱਦਾਂ ਕਿ ਇੱਕ ਤਾਂ ਪਹਿਲਾਂ ਗੱਲ ਚੱਲੀ ਕਿ ਜਿਹੜਾ ਫਸਲਾਂ ਦਾ ਡਾਈਵਰਸੀਫਿਕੇਸ਼ਨ ਹੈ ਉਹ ਬਣਾਇਆ ਜਾਵੇ ਝੋਨੇ ਅਤੇ ਕਣਕ ਤੋਂ,
ਬਾਹਰ ਲਿਆਉਣ ਦੀ ਲੋੜ ਹੈਗੀ ਹੈ ਔਰ ਜਿਹੜੀ ਫਸਲਾਂ ਤੁਹਾਡੀ ਸਬਜ਼ੀਆਂ ਨੇ ਫਰੂਟਸ ਨੇ ਉਸ ਆਈਟਮ ਵੱਲ ਕਿਸਾਨਾਂ ਨੂੰ ਤੋਰਨ ਦੀ ਲੋੜ ਹੈ। ਇੱਕ ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਪ੍ਰਾਈਜ਼ ਆ ਉਹ ਵੱਡਾ ਹੋ ਜੂਗਾ। ਇਹ ਸਵਾਲ ਵੱਡੀ ਹੈ ਪ੍ਰਾਈਜ਼ ਮੈਡਮ ਸਾਹਿਬ, ਸਬਜ਼ੀਆਂ ਦਾ ਮੁੱਲ ਤੈਅ ਕਰ ਸਕਦੀ ਹੈ ਸਾਡੀ ਸਰਕਾਰ ਵੀ ਕਿਸਾਨ ਅਗਰ ਆਪਣੀ ਟਰਾਲੀ 'ਚ ਭਿੰਡੀ ਤੋਰੀ ਖਰਬੂਜਾ ਤਰ ਟਮਾਟਰ ਮੂਲੀ ਪਿਆਜ਼ ਲੈ ਕੇ ਆਊਗਾ ਅਤੇ ਘੱਟੋ ਘੱਟ ਪ੍ਰਤੀ ਕਿਲੋ ਰੇਟ ਆ ਹੋਊਗਾ ਜੇ ਸਰਕਾਰ ਪ੍ਰਤੀ ਕਿਲੋ ਦਾ ਰੇਟ ਤੈਅ ਕਰਦੇ। ਕਿਸਾਨ ਦੀ ਸ਼ਿਕਾਇਤ ਇਹ ਹੈ ਕਿ ਸਾਡਾ ਅਮਰੂਦ ਤੁਸੀਂ 250 ਰੁਪਏ ਕਿਲੋ ਦੇ ਹਿਸਾਬ ਨਾਲ ਚੱਕ ਲੈਂਦੇ ਹੋ, ਇੱਕ ਘੰਟੇ ਬਾਅਦ ਮੰਡੀ ਦੇ ਬਾਹਰ ਉਹ 50 ਰੁਪਏ ਕਿਲੋ ਵਿਕ ਰਿਹਾ ਹੁੰਦਾ, ਸਾਡਾ ਪਿਆਜ਼ ਤੁਸੀਂ 2 ਕਿਲੋ 250 ਰੁਪਏ ਕਿਲੋ ਚੱਕਦੇ ਹੋ। ਕਿਸਾਨਾਂ ਦੀ ਸ਼ਿਕਾਇਤ ਇਹ ਹੈ ਕਿ ਸਾਡੀ ਚੀਜ਼ 5 ਰੁਪਏ 'ਚ ਚੱਕ ਕੇ 50 'ਚ ਵੇਚਦੇ। ਦੇਖੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਵਾਕਈ ਮੰਡੀ ਬੋਰਡ ਦਾ ਕੰਮ ਹੈ ਅਤੇ ਉਸ ਨੂੰ ਕਿਸ ਤਰ੍ਹਾਂ ਸੰਤੁਲਨ ਰੱਖਣਾ ਔਰ ਉਸ ਨਾਲ ਕਿਸਾਨਾਂ ਨੂੰ ਵੀ ਜਿਹੜਾ ਉਹਨਾਂ ਦਾ ਮਿਲਦਾ ਜੋ ਚਾਹੁੰਦੇ ਉਹਨਾਂ ਨੂੰ ਭਾਅ ਮਿਲੇ ਔਰ ਲੋਕਾਂ ਨੂੰ ਵੀ ਮਹਿੰਗਾਈ ਨਾ ਮਿਲੇ। ਜਿਹੜਾ ਪਿਛਲਾ ਗੈਪ ਆ ਉਹ ਕੌਣ ਖਾਂਦੇ ਨੇ? ਉਹ ਠੇਕੇਦਾਰ ਨੇ। ਜਿਹੜੇ ਇਹ ਠੇਕੇਦਾਰ ਐਸੇ ਨੇ, ਨਹੀਂ ਜੀ ਇਹ ਠੇਕੇਦਾਰ ਐਸੇ ਨੇ ਜਿਹੜੇ ਪੋਲੀਟੀਸ਼ੀਅਨਾਂ ਦੇ ਲਾਏ ਹੋਏ ਨੇ ਅੱਗੇ, ਉਹ ਭਾਅ ਜਿਹੜਾ ਹੈ ਘੱਟ ਰੇਟ 'ਚ ਲੈ ਕੇ ਮੰਡੀ ਵਿੱਚ ਵੱਧ ਰੇਟ 'ਚ ਵੇਚ ਰਹੇ ਨੇ ਔਰ ਆਪਣੇ ਪੈਸੇ ਆਪਣੀਆਂ ਜੇਬਾਂ ਭਰ ਰਹੇ ਨੇ। ਲੋਕਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ। ਲੋਕਾਂ ਨੂੰ ਤਾਂ ਉਹੀ ਮਰੂਦ 40 ਰੁਪਏ ਕਿਲੋ ਮਿਲਣਾ ਜਾਂ 80 ਰੁਪਏ ਕਿਲੋ ਮਿਲਣਾ, ਪਿਆਜ਼ ਉਹੀ ਮਿਲਣਾ। ਜਿਹੜਾ ਵਿਚਲਾ ਗੈਪ ਆ ਉਹ ਤੁਸੀਂ, ਤੁਹਾਡੀ ਗੱਲ ਠੀਕ ਹੈ, ਉਹ ਸਰਕਾਰਾਂ ਨੂੰ ਨਜ਼ਰ ਰੱਖਣੀ ਚਾਹੀਦੀ ਔਰ ਡਿਸਟ੍ਰਿਕਟ ਲੈਵਲ 'ਤੇ DCM ਨੂੰ ਨਜ਼ਰ ਰੱਖਣੀ ਚਾਹੀਦੀ, ਮੰਡੀ ਬੋਰਡ ਨੂੰ ਚੈੱਕਅਪ ਕਰਨਾ ਚਾਹੀਦਾ ਵੀ ਅਗਰ ਹਾਂ ਕੁਆਲਿਟੀ ਦਾ ਫਰਕ ਹੈ। ਅਗਰ ਕੁਆਲਿਟੀ ਹੁਣ ਤਾਂ ਇਸ ਵੇਲੇ ਹਾਈਟੈਕ ਦਾ ਜ਼ਮਾਨਾ ਆ ਗਿਆ, ਅੱਜ ਕਿਸਾਨਾਂ ਨੂੰ ਇਹ ਅਵੇਅਰਨੈਸ ਦੇ ਰਿਹਾ ਵੀ ਉਹ ਜਿਹੜੀ ਹੈ ਔਰਗੈਨਿਕ ਕੁਆਲਿਟੀਆਂ ਦੋ ਬਣਾ ਦੇ, ਉਹ ਔਰਗੈਨਿਕ ਚੰਗੀ ਕੁਆਲਿਟੀ ਉਹ ਬਜਾਏ ਕਿ ਦੂਸਰੀਆਂ ਫਸਲਾਂ ਜਿਹੜੀਆਂ ਦੇਸੀ, ਜਿੱਦਾਂ ਆਪਾਂ ਕਹਿੰਦੇ ਦੇਸੀ ਮੂਲੀ ਦੇਸੀ ਗਾਜਰ ਜਿਹੜੀ ਹੈ ਬੀਜਦੇ ਸੀ, ਅੱਜ ਉਹ ਕਹਿੰਦੇ ਤੁਸੀਂ ਔਰਗੈਨਿਕ ਬਣਾਓ। ਔਰਗੈਨਿਕ ਦਾ ਰੇਟ ਜਿਹੜਾ ਉਹਨੂੰ 4 ਗੁਣਾ ਜ਼ਿਆਦਾ ਮਿਲ ਰਿਹਾ ਔਰ ਲੋਕ ਵੀ ਦੇਣ ਨੂੰ ਤਿਆਰ ਨੇ। ਅੱਛੀ ਕੁਆਲਿਟੀ ਦੀ ਫਸਲ ਕੋਈ ਵੀ ਹੋਵੇ, ਚਾਹੇ ਸਬਜ਼ੀ ਹੋਵੇ ਕੋਈ ਵੀ, ਔਰਗੈਨਿਕ ਕਿਸਾਨਾਂ ਦੀ ਔਰ ਕਾਫੀ ਯੁੱਗ ਆ ਗਿਆ ਇਸ ਲਈ ਪਰ ਹਜੇ ਔਰਗੈਨਿਕ ਦਾ ਜ਼ਿਆਦਾ ਪੰਜਾਬ 'ਚ ਆਧਾਰ ਸਾਨੂੰ ਦੇਖਿਆ ਨਹੀਂ। ਮੌਰਿਆ ਸਾਹਿਬ ਇਹ ਪ੍ਰਯੋਗ ਸਫਲ ਰਹਿ ਸਕਦਾ ਜੇ ਸਰਕਾਰ ਤੈਅ ਕਰਦੇ ਕਿ ਕਿਸਾਨਾਂ ਦੀ ਮੰਡੀ ਵਿੱਚ ਪ੍ਰੋਡਿਊਸ ਘੱਟੋ ਘੱਟ ਸਮਰਥਨ ਮੁੱਲ 'ਤੇ ਚੱਕੀ ਜਾਊਗੀ, ਪਿਆਜ਼ ਟਮਾਟਰ ਖੀਰਾ ਸਾਰੀਆਂ ਸਬਜ਼ੀਆਂ। ਬਿਲਕੁਲ ਸਹੀ ਆਈਡੀਆ ਤੁਹਾਡਾ, ਜੋ ਸਰਕਾਰ ਅਗਰ ਇਸ ਫੈਸਲੇ 'ਤੇ ਆਉਂਦੀ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈ, ਤੁਸੀਂ ਦੇਖੋ ਇੱਥੇ ਛੋਟੀਆਂ ਛੋਟੀਆਂ ਸਾਰੀਆਂ ਸਬਜ਼ੀਆਂ ਵੀ ਆ ਗਈਆਂ, ਧਨੀਆ ਆ ਗਿਆ, ਪੁਦੀਨਾ ਤੱਕ ਆ ਗਿਆ। ਨਹੀਂ ਸਰਕਾਰ ਨੇ ਹਾਲ ਫਿਲਹਾਲ ਇੱਕ ਕੰਟਰੈਕਟ ਦੀ ਵੀ ਇੱਕ ਸੇਵਾ ਸ਼ੁਰੂ ਕੀਤੀ ਸੀ ਵੀ ਜਿਹੜੇ ਵੱਡੇ ਵਪਾਰੀ ਆ ਉਹ ਕੰਟਰੈਕਟ 'ਤੇ ਸਿੱਧਾ ਕਿਸਾਨਾਂ ਨੂੰ ਮਿਲਣ ਔਰ ਉਹਨਾਂ ਦੀ ਫਸਲ ਡਾਇਰੈਕਟ ਚੱਕ ਲੈਣ। ਉਹਦੇ ਨਾਲ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਬਾਰਿਸ਼ ਵੀ, ਉਹਦੇ ਨਾਲ ਵੀ ਫਰਕ ਪਏਗਾ ਔਰ ਉਹਨਾਂ ਨੂੰ ਆਮਦਨੀ ਵਧੇਗੀ। ਔਰ ਇਸ ਤੋਂ ਇਲਾਵਾ ਮੰਡੀ ਦੀ ਗੱਲ ਕਰਦਾ ਸੀ, ਚਾਹੀਦਾ ਜਿੱਦਾਂ ਕਿ ਹੁਣ ਗੱਲ ਕਰ ਰਹੇ ਸੀਗੇ ਮੇਰਾ ਸਾਹਿਬ ਵੀ, ਕਿ ਇੱਦਾਂ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਕਿ ਮੰਡੀਆਂ ਦੇ ਬਾਹਰ ਚਾਹੇ ਉਹ ਸਰਕਾਰੀ ਅਤੇ ਚਾਹੇ ਗੈਰ ਸਰਕਾਰੀ ਹੋਣ, ਕਿਸਾਨਾਂ ਨੂੰ ਆਪਣੇ ਸਟਾਲ ਲਗਾਉਣ ਦੀ ਇਜਾਜ਼ਤ ਦਿੱਤੀ ਜਾਵੇ ਕਿ ਤੁਸੀਂ ਜਿਹੜੇ ਵਿਚੋਲੀਏ ਉਹਨਾਂ ਨੂੰ ਆਉਣ ਨਾ ਦਿਓ, ਸਿੱਧਾ ਡਾਇਰੈਕਟ ਕਿਸਾਨ ਦੀ ਕਿਤੇ ਨਾ ਕਿਤੇ ਇਹ ਵੀ ਦਿੱਕਤ ਹੈ ਨਾ, ਕਿਸਾਨ ਆਪਣੇ ਸਟਾਲ ਲਾ ਕੇ ਨਹੀਂ ਵੇਚ ਸਕਦਾ ਕਿਉਂਕਿ ਕਿਸਾਨ ਨੇ ਟਰਾਲੀ ਭਰ ਕੇ ਲਿਆਉਣੀ। ਨਹੀਂ ਉਹ ਟਰਾਲੀ ਭਰ ਕੇ ਜੇ ਅੱਜ ਉਹ ਲਿਆਊਗਾ ਟਮਾਟਰ ਦੀ, ਤੇ ਕਿਸਾਨ ਦੀ ਕੋਸ਼ਿਸ਼ ਹੈ ਕਿ ਮੈਂ ਟਰਾਲੀ ਦਾ ਘੱਟੋ ਘੱਟ ਮੁੱਲ ਲੱਗੇ ਤੇ ਮੈਂ ਟਰਾਲੀ ਦਵਾਂ ਤੇ ਮੈਂ ਖੇਤ ਜਾ ਕੇ ਕੰਮ ਕਰਾਂ। ਨਹੀਂ ਉਹ ਗੱਲ ਅਗਲੇ ਦਿਨ ਕੋਲ ਟਾਈਮ ਦੀ ਬਿਲਕੁਲ ਦਿੱਕਤ ਉਹਨਾਂ ਕੋਲ, ਲੇਕਿਨ ਅੱਜ ਤੁਸੀਂ ਫਸਲ ਦੀ ਸਬਜ਼ੀਆਂ ਦੀ ਦਿੱਕਤ ਇਹ ਵੀ ਹੈ ਕਿ ਅਗਲੇ ਦਿਨ ਨੂੰ ਸਬਜ਼ੀਆਂ ਮੁਰਝਾ ਜਾਣਗੀਆਂ, ਖਰਾਬ ਹੋ ਜਾਣਗੀਆਂ, ਕਿਸਾਨ ਆਪ ਸਾਰੀਆਂ ਚੀਜ਼ਾਂ ਨਹੀਂ। ਨਹੀਂ ਡੱਲਾ ਜੀ, ਹੁਣ ਤੁਸੀਂ ਹੁਣ ਲੁਧਿਆਣਾ ਜਲੰਧਰ ਅੰਮ੍ਰਿਤਸਰ ਮੈਂ ਕਪੂਰਥਲਾ ਵੀ ਰਿਹਾ, ਨਵਾਂ ਸ਼ਹਿਰ ਵੀ ਰਿਹਾ, ਉੱਥੇ ਮੈਂ ਦੇਖਿਆ ਕਿ ਕਿਸਾਨ ਟਰਾਲੀ 'ਚ ਖੁਦ ਆਪਣੀ ਫਸਲ ਲਿਆ ਕੇ, ਚਾਹੇ ਉਹ ਖਰਬੂਜਾ ਚਾਹੇ ਤਰਬੂਜ ਹੈ ਚਾਹੇ ਮੂਲੀਆਂ ਨੇ ਸਬਜ਼ੀਆਂ ਨੇ, ਉਹ ਆਪ ਵੀ ਵੇਚਣ ਲੱਗ ਪਏ ਵਿੱਚ ਵਿੱਚ ਵੇਚਦੇ ਨੇ। ਲੇਕਿਨ ਉਹੀ ਗੱਲ ਹੈ ਕਿ ਸਰਕਾਰ ਕੋਈ ਇੱਦਾਂ ਦਾ ਸਿਸਟਮ ਬਣਾਓ ਜਿੱਥੇ ਉਹ ਡਾਇਰੈਕਟ ਘੱਟੋ ਘੱਟ ਸਾਡੇ ਮੁਲਕ 'ਚ ਬਰਗਰ ਦਾ ਮੁੱਲ ਤਾਂ ਹੈ, ਪੀਜ਼ੇ ਦਾ ਮੁੱਲ ਤਾਂ ਹੈ, ਸਭ ਨੂੰ ਪਤਾ ਵੀ ਘੱਟੋ ਘੱਟ ਪੀਜ਼ਾ ਬਰਗਰ ਇੰਨੇ ਮੁੱਲ ਦਾ ਆਊਗਾ ਜੀ ਜੀ, ਪਰ
ਟਮਾਟਰ ਦਾ, ਖਰਬੂਜੇ ਦਾ, ਤਰਬੂਜ ਦਾ, ਅੰਬ ਦਾ, ਕੇਲੇ ਦਾ, ਸੇਬ ਦਾ, ਕਿਸੇ ਦਾ ਮੁੱਲ ਤੈਅ ਨਹੀਂ, ਘੱਟੋ ਘੱਟ ਮਨ ਮਰਜ਼ੀ ਦੇ ਰੇਟ ਆ ਜਿਹੜੇ ਵਸੂਲੇ ਜਾਂਦੇ ਨੇ, ਇਹੀ ਨਾਰਾਜ਼ਗੀ ਹੈ ਕਿਸਾਨਾਂ ਦੀ। ਚਾਰ ਚਾਰ ਸਾਲ ਦੀ ਕਾਮਯਾਬੀ ਦੇ ਇਸ਼ਤਿਹਾਰ ਮੋਦੀ ਸਾਹਿਬ ਦੇ ਰਹੇ ਨੇ, ਮੋਦੀ ਸਾਹਿਬ ਨੂੰ ਮੁਬਾਰਕਬਾਦ ਇਹਨਾਂ ਇਸ਼ਤਿਹਾਰਾਂ ਦੀ, ਪਰ ਉਹ ਉਹਨਾਂ ਮਸਲਿਆਂ 'ਤੇ ਸੋਚਣ ਜ਼ਮੀਨ 'ਤੇ ਜਿਹੜੇ ਨੋਟਬੰਦੀ ਵਰਗੇ ਅਹਿਮ ਮਸਲੇ ਨੇ। ਜੇ ਮੋਦੀ ਸਾਹਿਬ ਨੂੰ ਲੱਗਦਾ ਕਿ ਨੋਟਬੰਦੀ ਬੜੀ ਅਹਿਮ ਹੈ ਮੁਲਕ ਲਈ, ਤਾਂ ਫਿਰ ਇਹਨਾਂ ਫਸਲਾਂ ਦਾ ਘੱਟੋ ਘੱਟ ਮੁੱਲ ਤੈਅ ਕਰਨਾ ਵੀ ਬੜਾ ਜ਼ਰੂਰੀ ਹੈ। ਜਦ ਤੱਕ ਕਿਸਾਨ ਦੀ ਫਸਲ ਦਾ ਘੱਟੋ ਘੱਟ ਮੁੱਲ ਨਹੀਂ ਤੈਅ ਹੁੰਦਾ ਮੋਦੀ ਸਾਹਿਬ, ਤਦ ਤੱਕ ਮੁਲਕ ਦੇ ਕਿਸਾਨ ਆਤਮ ਹੱਤਿਆ ਕਰਦੇ ਰਹਿਣਗੇ ਔਰ ਪੰਜਾਬ ਦੇ ਕਿਸਾਨ ਵੀ ਆਤਮ ਹੱਤਿਆ ਕਰਦੇ ਰਹਿਣਗੇ। ਸੋ ਤੁਹਾਡੇ ਚਾਰ ਸਾਲ ਦੀ ਸਰਕਾਰ ਦੇ ਜਸ਼ਨ ਸਿਰਫ ਦਿਖਾਵੇ ਰਹਿ ਜਾਣੇ ਨੇ, ਚਾਰ ਸਾਲ ਦੇ ਜਸ਼ਨ ਮਨਾਉਣੇ ਕਿਸੇ ਨੇ ਨਹੀਂ। ਮੈਨੂੰ ਨਹੀਂ ਲੱਗਿਆ ਕਿ ਕਿਸੇ ਵੀ ਪੰਜਾਬ ਦੇ ਆਮ ਕਿਸਾਨ ਨੇ ਨਰਿੰਦਰ ਮੋਦੀ ਦੇ ਚਾਰ ਸਾਲ ਪੂਰੇ ਹੋਣ 'ਤੇ ਭੰਗੜਾ ਪਾਇਆ ਹੋਵੇ, ਕਿਉਂਕਿ ਹਰ ਪਿੰਡ 'ਚ ਕਿਤੇ ਨਾ ਕਿਤੇ ਰੋਜ਼ ਸਿਵੇ ਠੰਡੇ ਹੋ ਰਹੇ ਨੇ। ਇਸ ਕਰਕੇ ਜਸ਼ਨ ਉਦੋਂ ਮੰਨਦੇ ਨੇ ਜਦੋਂ ਬਹਾਰਾਂ ਹੋਣ, ਬਹਾਰਾਂ ਉਦੋਂ ਆਉਣਗੀਆਂ ਜਦੋਂ ਸਾਡੀ ਫਸਲ ਵਿਕੂਗੀ। ਗੱਲ ਕੈਪਟਨ ਅਮਰਿੰਦਰ ਦੇ ਧਿਆਨ 'ਚ ਵੀ ਪਾਉਣ ਵਾਲੀ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਧਿਆਨ 'ਚ ਵੀ ਪਾਉਣ ਵਾਲੀ ਹੈ ਅਤੇ ਨਰਿੰਦਰ ਮੋਦੀ ਸਾਹਿਬ ਦੇ ਕੰਨਾਂ 'ਚ ਵੀ ਪਹੁੰਚਾਉਣ ਵਾਲੀ ਹੈ। ਚਲੋ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫਿਰ ਆਪਣੀ ਜੰਗ ਅਸੀਂ ਜਾਰੀ ਰੱਖਾਂਗੇ, ਅਸੀਂ ਆਪਣੀ ਗੱਲ ਕਰਦੇ ਰਹਾਂਗੇ ਕਿਉਂਕਿ ਅਸੀਂ ਮੁੱਦੇ ਦੀ ਗੱਲ ਕਰਦੇ ਹਾਂ। ਮੇਰਾ ਸਭ ਬਹੁਤ ਬਹੁਤ ਧੰਨਵਾਦ।